میرے پر کلا پہنچ جانی کہ کی پروپگنڈا کر رہا ہے کہ حضرت خدیجہ کاروبار کرنی ہے رسول اللہ، یہ بھی ایک جھوٹ ہے، اسی بول دے آنے ہاں، بالکل جھوٹھی گل ہے، حضرت خدیجہ کا مال لے کے رسول اللہ کوئی نہیں گئے، یہ تو سب راوی بے جھوٹے تو بالکل بے بنیاد، نہ ان کا سیر نہ کوئی پیر، محمد ابن حمید راضی بڑا جھوٹا، وہ استاد سلمہ ابن اشر ابرس جھوٹا، اور ابن اسحاق نو اگے کوئی نہیں پتا بھی کہن دسیا بھی حضور سامان لے کے گئے، یہ شکر ہے کہ علم حدیث اینی حفاظتنا کہ ہر شے لکھی، اس تو اسی یہ نہیں کرنا فلانی کتاب لکھا فلانی کوئی شے نہیں، ساڈے کو ہر شے جڑی ہے پوسٹ مارٹم ہی موجود ہے، اسی للکاراں گے کہ جاوید غامدی ہے جڑا مرضی ہے، یہ نہیں سیرت کی کتاباں لکھیا، یہ گل بننی ہے لاہور اسناد لکالا منشا ماشا، ابن مبارک فرماؤں دے حضرت امام مسلم نے لکھا کہ اگر سنگ نہ پوچھی جائے تو جی جو مرضی کہیں گا پھر تو دین اندھیر مچ جاؤ گا، اور ہوں شکر ہے حافظ زبیر علی دئی اللہ عنہ توفیق، بہت گلیں جڑیاں اسی نہیں کرتے سی، اور رسالہ الحدیث منگونا چاہیے اتنے بننا چاہیے ہر جمعے، ایک ایک شہر کی تحقیق کر رہا کہ ہے اگر صرف مشہور ہے انہیں پھیلی ہے تو حضرت خدیجہ کا مال لے کے جانا بالکل بے بنیاد سٹوری، کوئی انہیں تجارت نہیں کی تھی، نہ کوئی مال لے کے گئے نہ حضور پاک نے کیا، البدایا ون نہایا ابن کثیر رحمت اللہ، یہ فرما کہ بہکی نے لکھیا، دیکھو لکھی ہر شہ من طریق ربی بن بدر وہا صحیح، انہیں ربی بن بدر دے حوالے نے لکھا کہ آندہ ابو زبیر تو میں سنی، تو جابر تو سنی، کالا کالا رسول حضرت نفسی من خبیر سفر تین بے کروس، کہ میں دو بری انہیں محنت تے سفر کیتا خدیجہ دا اونٹ لینا کر کے، کہ اونٹ تو جنا فرما دے ربی بن بدر صحیح، اے وچ بندہ جڑا نا اس کہانی نو لیا والا کمزور آدمی، یہ نہیں ٹھیک ثابت کوئی نہیں، ضعیف ہے جی روایت، وکال ابن حبان کلے بڑا ساری وکال دار کتنی والا متروک، بالکل رد راوی ہے، اے کیسا علم ہے حدیث، یہ جب ضرورت پہ سانو بھی پھر کرودنا پڑنا، اگے پیچھے کوئی خیال نہیں، میں گئے بھی ہوں مگر تم کہ فتنا کھڑا کر کہ عورتیں تجارت کر سکیں، حالانکہ ویکو ماروں گٹنا پھوٹے آ کر کوئی نام مراد اٹھ کے نہیں پوچھتا، جمیا ہی کوئی نہیں بہ جاندے اگے، جڑا آخے غامدی صاحب خدیجہ خود گئی ہے تجارت میں، تیری کہانی منی ہے بھی وہ گھر بیٹھی ہے، مرد جڑے وہ ملازم میسرا اور حضور پاک جانتے ہیں، یہ جو تیری گل نکلتی ہے بھی دکانوں سے بہ جان سیل میں کوئی ہے گل تیری، مگر گل ہی ہے نہیں، بالکل ایک کہانی خود کوئی شہ نہیں، اے میں تھوڑے سامنے اس تو یہ 237 صفحہ بدا البدایا و نیادا دوسری جلد تاکہ مسئلہ واضح ہو جائے کہ جب یہ ہو جائے لوگ غلط دلیل لینا شروع اسے بالکل پوسٹ مارٹم کرنا، اگے پیچھے یہو جی کچی گل بھی چل رہی ہے، ایڈا نہیں بگڑتا، مگر جدو یہ ذریعے ایک بدماشی شروع کی ہے کہ عورتیں دکانوں سے بہن سیلس مین بن، پھر خبر لینی ہے بھی خدیجہ کے بارے سے ثابت ہے گی، وہ ثابت روایت لیاؤ سیرت ابن اسحاق، اگر وہ کوئی سرن موت پر وہ بکھاؤ کہ ابن اسحاق دس سکے آپ کتوں، ابن اسحاق سے آپ آتا کیسی جعلی کہانی ہے، اور سارے کئی دوست جڑے بڑے خوش ہو کے سناؤں دے کہ ابن اسحاق لکھتا کہ حضور صلی اللہ علیہ وسلم جب گئے اتنے رستے چ ایک راہب سی عیسائی، وہ گرجے کے کول جا کے ایک درخت کے تھلے حضور بہ گئے، میسرا جڑا سی غلام حضرت بی بی خدیجہ کا گیا، تو راہب نے پوچھا کہ کون آدمی، انہیں آخیا حرم مکہ کا ساڈے مکے، انہیں آخیا اس درخت کے تھلے نبی تو سوا کدی نہیں بیٹھا، اور 12-13 سال کی عمران تو پہلی ہیں پنجی یہ نبی ہے، یعنی اپنے الو مولوی سیدھا کرے سوچتے نہیں بے دین دے تھلے بم رکھا گیا، یہ بم مارن دیا کوششاں، قرآن آتا کہ ماں کن تتری مل کتاب والے ماں، اے نبی تو جانتا ہی نہیں سی کتاب کی ہوں ایمان کی ہوں، یہ تو قرآن کے ذریعے دسے ماں کن تتر جلکا الگ الگ کتاب، اس تو یہ رندا پھیر دو کہ جنیاں کہانیاں 40 سال تو پہلا ختم، کہ تجھے امید تک نہیں تھی کہ تجھ پر کتاب نہ دلو قرآن نہ ٹکر لڑی، اس تو پھر انہیں کیا کہ نبی ہونا، تو بعد لکھا کہ میسرا ویکھدا رہا بھی جدو دوپہر ہوں نا سورج چمکلا تو دو فرشتے اتنے سایہ کر دے، یعنی فرشتے بھی وہ میسرا اسے کافر ویکھے، اور انہیں آ کے خدیجہ نے دسیا بھی وہ راہ با کیا کہ نبی ہے، تو ادھروں دو فرشتے میں کہ تد انہیں شادی کا پیغام دسا، اما خدیجہ کا شادی کا پیغام دے نام یہ نرا جھوٹ ہے، میں شکر گزار ہاں کہ شفیق مینوں دس دینا، اس تو میں نہ خطبہ جنہ کی خبر لینا بھی حضرت خدیجہ کا کسی صحیح سند ہے گا نا کہ انہیں سنیا کر لیا سی میرے نال نکاح کر لیا میدان چ لیاؤ، تب میں آنا کہ مینو لا چلا ٹی وی سے کہ انہوں بڑا جڑے دانشور بنے ہیں تو پتا لگے بھی تھی جین نہ ٹھٹھا بنایا ہے، ایسے بندے سد لیں جی نہ علم حدیث پڑھتے ہیں نہ انہوں کے پلے ہوں منہ ویکتے رہ جاتے، تو سارا پاکستان دہائی دین لگتا جاوید غامدی یار بڑا عالم ہے، عالم کہتا تھی جاہل سامنے بیٹھے جڑے ان گرفت نہیں کرتے تو پلیا مانسا لیا ہے جی کوئی سنا، اور اسی طرح دوسرا قصہ کہ جڑا حضرت عمر رضی اللہ تعالیٰ نے اشفا بنت عبداللہ
ਮੁਕਰ ਕੀਤਾ। ਇਹ ਅਮੀਨ ਹਸਨ ਇਸਰਾਹੀ ਸਾਹਿਬ ਨੇ ਵੀ ਇਸਲਾਮੀ ਰਿਆਸਤ ਲਿਖ ਦਿੱਤਾ ਉਸ ਕਿ ਔਰਤਾਂ ਨੂੰ ਵੀ ਇਸ ਤਰ੍ਹਾਂ ਦੇ ਅਹੁਦੇ ਦਿੱਤੇ ਜਾ ਸਕਦੇ, ਐਸਾ ਨਹੀਂ ਹੋਣਾ ਚਾਹੀਦਾ। ਹਰ ਗੱਲ ਜਿਹੜੀ ਨਾ ਇਹਨੂੰ ਪਰਖਣਾ ਚਾਹੀਦਾ, ਇਹਦਾ ਪੂਰੀ ਤਰ੍ਹਾਂ ਪਤਾ ਕਰਨਾ ਚਾਹੀਦਾ। ਅਤੇ ਇਮਾਮ ਕੁਰਤਬੀ ਰਹਿਮਤੁੱਲਾਹ ਅਲੈਹ ਤਫਸੀਰ ਅਲ ਜਾਮੇ ਲਿਆ ਕਾਮਿਲ ਕੁਲ 20 ਜਿਲਦਾਂ ਸੂਰਾ ਨਮਲ 'ਚ ਲਿਖਦੇ ਆ ਕਿ ਉਹ ਜਿਹੜਾ ਦੱਸਿਆ ਉਹਨੇ ਹੁਦਹੁਦ ਨੇ ਸੁਲੇਮਾਨ ਅਲੈਹ ਸਲਾਮ ਨੂੰ ਕਿ ਮੈਂ ਆਇਆ ਉੱਥੋਂ ਸਬਾਹ ਦੇ ਇਲਾਕੇ 'ਚ, ਉੱਥੇ ਇੱਕ ਔਰਤ ਹੁਕਮ ਕਰ। ਇੱਥੇ ਖੈਰ ਸਲਾਹੀ ਸਾਹਿਬ ਚੰਗਾ ਕੀਤਾ, ਉਹਨੇ ਆਖਿਆ ਯਾਰ ਜਿੱਦਾਂ ਉਸ ਪਰਿੰਦੇ ਨੇ ਦੱਸਿਆ ਨਾ ਕਿ ਮੈਂ ਉਸ ਬੇਵਕੂਫ਼ ਕੌਮ ਨੂੰ ਵੇਖਿਆ ਕਿ ਸੂਰਜ ਦੀ ਪੂਜਾ ਕਰ। ਇੱਦਾਂ ਹੀ ਹੈਰਾਨੀ ਨਾਲ ਦੱਸਿਆ ਕਿ ਇਹ ਵੀ ਹੈਰਾਨੀ ਦੀ ਗੱਲ ਹੈ ਕਿ ਐਸੀ ਅਹਿਮ ਕੌਮ ਵੀ ਦੁਨੀਆ 'ਚ ਜਿਹਨਾਂ ਦੀ ਹਕੂਮਤ ਇੱਕ ਔਰਤ ਕਰ। ਅੱਛਾ ਨਹੀਂ ਕਿਹਾ, ਇਹ ਉਹਨਾਂ ਦੀਆਂ ਬੁਰਾਈਆਂ 'ਚ ਦੱਸਿਆ ਕਿ ਮਰਦ ਮਰ ਗਿਆ ਬਗੈਰ ਕਿ ਔਰਤ ਹਕੂਮਤ ਕਰ। ਇਹਦੇ ਤਹਿਤ ਫਿਰ ਲਿਖਿਆ ਕਿ ਰਸੂਲ ਅੱਲਾਹ ਨੇ ਫਰਮਾਇਆ ਕਿ ਔਰਤਾਂ ਨਹੀਂ ਹੋਣੀਆਂ ਚਾਹੀਦੀਆਂ। ਤੋ ਕਾਰ ਅਲ ਕਾਦੀ ਅਬੂ ਬਕਰ ਇਬਨ ਅਰਬਾਹ ਦਾ ਨਸ ਕਿ ਅਨ ਅਲ ਮਰਦ ਲਾ ਤੂਨ ਖਲੀਫਾ ਵਲਾ ਖਿਲਾਫਾ ਵੀ, ਕਿ ਹਜ਼ੂਰ ਦੀ ਤਰਫੋਂ ਵਾਜ਼ੇ ਨਸ ਕਿ ਔਰਤਾਂ ਜਿਹੜੀਆਂ ਹੁਕਮਰਾਨ ਨਹੀਂ ਹੋ ਸਕਦੀਆਂ ਨੇ। ਫਿਰ ਅੱਗੇ ਫਰਮਾਉਂਦੇ ਕਾਲ ਅਬਨ ਅਰਬੀ ਵਲੈਸਾ ਕਲਾਮ ਸ਼ੈਖੈਨ ਫੀ ਹਾਜ਼ਰ ਮਸਲਾ ਬਿਸ਼ੈ, ਕਿ ਇਹ ਜਿਹੜਾ ਕੋਈ ਆਉਂਦੇ ਔਰਤਾਂ ਕਾਦੀ ਬਣ ਜਾਣ, ਕੋਈ ਆਉਂਦੇ ਕੋਈ ਨਹੀਂ ਇਹੋ ਜਿਹੀਆਂ ਰੱਬੀ ਗੱਲਾਂ ਨਾ ਕਰੋ। ਫਾਈਨ ਅਲ ਮਰਦ ਲਾ ਯਤਬਤਮ ਮਿਨਾ ਅਨ ਤਬਰੁਜ਼ ਅਲ ਮਜਲਿਸ ਵਲਾ ਤਖਾਰਤ ਅਲ ਰਿਜਾਲ ਵਲਾ ਤਫਾਜ਼ਮ ਫਾਵਲਤ ਨਜ਼ੀਰ ਲੈ ਨਜ਼ੀਰ। ਇਹ ਉਸੂਲ ਦੇ ਤੌਰ 184 ਸਫ਼ਾ ਔਰ ਜਿਲਦ ਨੰਬਰ 13 ਇਮਾਮ ਫਰਮਾਉਂਦੇ ਕਿ ਔਰਤਾਂ ਕੋਈ ਕੰਮ ਤੁਸੀਂ ਕਰਾਓਗੇ ਕੀ ਬਣੂਗਾ? ਔਰਤ ਲਈ ਹਲਾਲ ਨਹੀਂ ਕਿ ਬੰਦਿਆਂ ਦੀ ਮਜਲਿਸ ਆਈ, ਪਹਿਲਾ ਗੁਨਾਹ ਹੋਊਗਾ ਕਿ ਮਰਦਾਂ ਦੀ ਮਜਲਿਸ ਆਈ। ਵਲਾ ਤਖਾਰਤ ਅਲ ਰਿਜਾਲ, ਔਰ ਨਾ ਅੱਲਾਹ ਇਜਾਜ਼ਤ ਦਿੰਦਾ ਕਿ ਮਰਦ ਔਰਤਾਂ ਮਿਲ ਕੇ ਇੱਕ ਜਗ੍ਹਾ ਇਕੱਠੇ ਹੋਣ। ਵਲਾ ਤਫਾਜ਼ਮ ਫਾਵਤ ਨਜ਼ੀਰ ਲੈ ਨਜ਼ੀਰ, ਅਤੇ ਜਿਵੇਂ ਮਰਦ ਮਰਦ ਨਾਲ ਗੱਲਾਂ ਕਰਦਾ ਅਤੇ ਔਰਤ ਔਰਤ ਨਾਲ ਗੱਲਾਂ ਕਰਦਾ, ਇਸ ਤਰ੍ਹਾਂ ਦੇ ਜਿਹੜਾ ਉਹ ਕੰਮ ਹੀ ਖਰਾਬ ਹੋ ਗਿਆ। ਲਿਆਨਾ ਕਾਨ ਫਤਾਦਨ ਹਰ ਉਮਰ ਨਜ਼ਰ ਲਿਆ ਕਲਾਮ ਆ, ਕਿਉਂਕਿ ਅਗਰ ਉਹ ਜਵਾਨ ਆ ਤਾਂ ਉਹਦੇ ਨਾਲ ਕਲਾਮ ਕਰਨਾ ਉਹਦੇ ਨਾਲ ਵੇਖਣਾ ਹਰਾਮ ਹੈ। ਵੈਨ ਕਾਨ ਬਰਜ਼ਾ ਲਮ ਯਜਮਾ ਵਰ ਰਿਜਾਲ ਮਜਲਿਸ ਵਾਹਿਦ, ਜੇ ਉਹ ਜ਼ਿਆਦਾ ਉਮਰ ਦੀ ਵੀ ਹੋ ਚੁੱਕੀ ਹੈ ਅਤੇ ਫਿਰ ਵੀ ਦੀਨ ਇਜਾਜ਼ਤ ਨਹੀਂ ਦਿੰਦਾ ਕਿ ਮਰਦ ਔਰ ਔਰਤਾਂ ਦੀ ਇੱਕ ਜਗ੍ਹਾ ਮਜਲਿਸ ਹੋਵੇ। ਤਸ ਦਹਿਮ ਕੀ ਇਮਾਮ ਉਹਨਾਂ ਦੇ ਨਾਲ ਇਕੱਠੀ ਹੋਵੇ, ਵਤਕੂਨ ਮੁਨਾਜ਼ਰਾ ਤਲਮ ਬਹਿਸ ਕਰੇ, ਵਲਾ ਹੀ ਉਫਲਾ ਕੱਤੋ ਮਨ ਸਬਰ ਹਾਜ਼ਾ ਵਾਲਾ ਮਰੇ ਤੱਕ ਲਓ। ਫਰਮਾਉਂਦੇ ਜੋ ਇਹ ਖਿਆਲ ਕਰੂਗਾ ਕਿ ਔਰਤਾਂ ਨੂੰ ਲੈ ਆਉਣਾ ਚਾਹੀਦਾ ਨਾ ਕਾਰੋਬਾਰ, ਇਹ ਅਦਾਲਤਾਂ 'ਚ ਵਕੀਲ ਬਣ ਅਤੇ ਜੱਜ ਬਣ, ਫਰਮਾਇਆ ਨਾ ਉਹ ਫਲਾਹ ਪਾਊਗਾ ਅਤੇ ਨਾ ਜਿਹੜਾ ਆਦਮੀ ਇਹਦਾ ਅਕੀਦਾ ਰੱਖੂਗਾ ਉਹਦਾ ਹੀ ਬੜਾ ਕਦੀ ਕਰੂਗਾ, ਇਹ ਸਭ ਬਰਬਾਦ ਹੋ ਜਾਣਗੇ ਔਰ ਤਬਾਹ ਹੋ ਜਾਣਗੇ। ਇਹ ਖੁਤਬਾ ਇਸ ਤੋਂ ਅੱਜ ਤੁਹਾਡੇ ਸਾਹਮਣੇ ਦਿੱਤਾ ਕਿ ਫਿਤਨਾ ਜਿਹੜਾ ਫੈਲ ਰਿਹਾ, ਇਸ ਤੋਂ ਅੱਜ ਮੈਂ ਜ਼ਰੂਰੀ ਸਮਝਿਆ ਵੀ ਇਸ ਬਾਰੇ 'ਚ ਵੀ ਦੀਨਦਾਰ ਲੋਕਾਂ ਨੂੰ ਮੁਸੱਲਾ ਕੀਤਾ ਜਾਏ ਕਿ ਜਿਹੜੇ ਉੱਥੇ ਸਾਹਮਣੇ ਬਹਿੰਦੇ ਉਹਨਾਂ ਨੂੰ ਦੱਸੋ ਕਿ ਭਾਈ ਤੁਸੀਂ ਐਨ ਮੁਸੱਲਾ ਹੋ ਕੇ ਜਾਇਆ ਕਰੋ ਇਹਨਾਂ ਰਵਾਇਤਾਂ ਨੂੰ ਛਾਣ ਕੇ, ਕਿ ਗਾਂਧੀ ਸਾਹਿਬ ਹੁਣ ਪੈ ਗਿਆ ਪਿੜ, ਅੱਗੇ ਕੋਈ ਗੱਲ ਨਹੀਂ ਸੀ, ਕੱਚੀਆਂ ਵੀ ਰਵਾਇਤਾਂ ਚੱਲਦੀਆਂ ਰਹਿੰਦੀਆਂ, ਕੋਈ ਗੱਲ ਨਹੀਂ ਸੀ, ਤੂੰ ਇਹਨਾਂ ਤੋਂ ਕੱਢਣਾ ਬੇਦੀਨੀ ਫੈਲਾਉਣਾ ਚਾਹੁੰਦਾ ਬਦਮਾਸ਼ੀ, ਇਸ ਤੋਂ ਹੁਣ ਗੱਲ ਜਿਹੜੀ ਨਾ ਉਹ ਨਿੱਤਰ ਕੇ ਆਉਣੀ, ਜਦ ਤੱਕ ਹੁਣ ਸਨਦ ਨਾ ਆਈ ਔਰ ਉਹ ਖੜੀ ਨਾ ਨਿਕਲੀ ਅਸਾਂ ਕੋਈ ਨਹੀਂ ਮੰਨਣਾ। ਇਹ ਤੁਹਾਡੇ ਸਾਹਮਣੇ ਬਿਲਕੁਲ ਕਲੀਅਰ ਕੱਟ ਦੱਸਿਆ ਕਿ ਨਾ ਹਜ਼ਰਤ ਖਦੀਜਾ ਦਾ ਤਜਾਰਤ ਕਰਨਾ ਕਿਸੇ ਸਹੀ ਰਵਾਇਤ ਦੇ ਅੰਦਰ, ਜਿੱਥੇ ਵੀ ਲਿਖੀਆਂ ਨਾ ਇਹ ਸੀਰਤ ਦੀਆਂ ਕਿਤਾਬਾਂ ਹਦੀਸ ਜਿਹੜੀ, ਇਸ ਤੋਂ ਇਮਾਮ ਇਰਾਕੀ ਦੂਜੇ ਕਹਿ ਗਏ ਉਹ ਇਹ ਤਾਰੀਖ ਔਰ ਸੀਰਤ ਦੀਆਂ ਕਿਤਾਬਾਂ ਨਹੀਂ ਪੜ੍ਹਨੀਆਂ ਚਾਹੀਦੀਆਂ, ਇਹ ਜੋ ਲੱਭਾ ਲਿਖੇ ਜਾਂਦੇ ਰਤਬੋ ਜਾ ਹਦੀਸ ਦੀਆਂ ਪੜ੍ਹਨੀਆਂ ਚਾਹੀਦੀਆਂ, ਜਿੱਥੇ ਲਿਖਿਆ ਕਿ ਮੈਂ ਕੁਰਾਨ ਸੇ ਸੁਣਾ ਉਸਨੇ ਕੁਰਾਨ ਸੇ, ਔਰ ਉਹਦੇ 'ਚ ਵੀ ਨਾਲ ਪਰਖਿਆ ਕਿ ਮੌਤਬਰ ਹੈ ਜਾਂ ਕੱਚਾ। ਇੱਥੇ ਆਖਰ 'ਤੇ ਮੈਂ ਤੁਹਾਨੂੰ ਸੁਣਾ ਦਿਆਂ ਕਿ ਇਮਾਮ ਮੁਸਲਿਮ ਰਹਿਮਤੁੱਲਾਹ ਆਪਣੇ ਸਹੀ ਦੇ ਮੁਕੱਦਮੇ 'ਚ ਲਿਖਦੇ ਕਿ ਕਾਲਮੇ ਦੀਨ ਨੂੰ ਕਿਸੇ ਨੇ ਆਖਿਆ ਕਿਆ ਹਦੀਸ ਆਉਂਦਾ ਕਿ ਹਜ਼ੂਰ ਨੇ ਆਖਿਆ ਮਰਨ ਤੋਂ ਬਾਅਦ ਹੀ ਮਾਂ ਬਾਪ ਨਾਲ ਅਗਰ ਕੋਈ ਸਲੂਕ ਕਰਨਾ ਚਾਹੁੰਦਾ ਆਪਣੀ ਨਮਾਜ਼ ਦੇ ਨਾਲ, ਇੱਕ ਨਮਾਜ਼ ਉਹਨਾਂ ਦੀ ਪੜਿਆ ਕਰੇ ਆਪਣੇ ਰੋਜ਼ੇ ਦੇ ਨਾਲ, ਇਹ ਸਾਰੇ ਸਵਾਲ। ਉਹ ਆਲਮ ਨੇ ਪੁੱਛਿਆ ਕਿਹਨ ਸੁਣਾਈ, ਉਹਨੇ ਨਾ ਲਿਆ, ਉਹਨੇ ਆਖਿਆ ਬਿਲਕੁਲ ਸਿੱਖਾ ਮੌਤ ਬੜਾ ਦੀ, ਹੁਣ ਕਿਹਦੇ ਕੋਲ ਸੁਣੀ, ਨਾ ਲਿਆ, ਉਹਨੇ ਆਖਿਆ ਉਹ ਵੀ ਸਿੱਖਾ। ਅੱਗੇ ਜਾ ਟਪਾਇਆ ਹਜ਼ੂਰ ਨੇ ਫਰਮਾਇਆ, ਉਹਨੇ ਆਖਿਆ ਇਸ ਬੰਦੇ ਦੇ ਦਰਮਿਆਨ ਔਰ ਹਜ਼ੂਰ ਦੇ ਦਰਮਿਆਨ ਮਫਾਵਿਸ, ਇੰਨੇ ਸਹਰਾ ਜੰਗਲ ਹਜ਼ਾਰਾਂ ਮੀਲ ਦਾ ਫਾਸਲਾ, ਇੰਨੀ ਸਦੀਆਂ ਬਾਅਦ ਜੰਮਿਆ, ਉਹਦੇ ਚੂੰਟਾਂ ਦੀਆਂ ਗਰਦਨਾਂ ਟੁੱਟ ਜਾਂਦੀਆਂ ਚੱਲਦੀਆਂ ਚੱਲਦੀਆਂ, ਇਹ ਕਿਨ ਪੂਰਾ ਕਰਨਾ, ਕਿਨ ਪਹੁੰਚਾਉਣਾ ਹਜ਼ੂਰ ਤੱਕ? ਇਹ ਉਹ ਇਹ ਮੈਂ ਹਦੀਸ ਹੈ ਜਿਸ ਪਾਰੋਂ ਅਸੀਂ ਇਹਨਾਂ ਦਜਾਲਾਂ ਦੇ ਫਿਤਨਿਆਂ ਤੋਂ ਬਚੇ। ਜਿਹੜਾ ਇਹਨੂੰ ਨਹੀਂ ਪੜ੍ਹਦਾ ਉਹਨੂੰ ਨਹੀਂ ਹੱਕ ਮੈਂਬਰਾਂ 'ਤੇ ਬਹਿ ਜਾ ਤੇ ਲੋਕਾਂ ਨੂੰ ਦੱਸੇ ਦੀਨ, ਪਹਿਲਾਂ ਸਿੱਖੋ ਫਿਰ ਬਹੁ ਮੈਂਬਰ 'ਤੇ, ਤਾਂ ਕਿ ਨਾ ਤੁਸੀਂ ਆਪ ਗੁੰਮਰਾਹ ਹੋ ਅਤੇ ਨਾ ਲੋਕਾਂ ਨੂੰ ਗੁੰਮਰਾਹ ਹੋ, ਨਾ ਫੜ ਲਓ ਉਹਨਾਂ ਨੂੰ, ਕਿ ਇਹਨਾਂ ਦੇ ਧੋਖਿਆਂ ਤੋਂ ਬਚ ਜਾਓ, ਦੀਨ ਨੂੰ ਬਚਾਓ, ਜੇ ਅਮਲ ਨਹੀਂ ਹੁੰਦਾ ਤਾਂ ਆਪਣੀ ਕੋਤਾਹੀ ਮੰਨੀ। ਬਿਲਕੁਲ ਆਖੀਏ ਕਸੂਰਵਾਰ ਆ। ਤਾਂ ਉੱਥੇ ਫਿਰ ਉਹ ਹਦੀਸੇ ਪਾਕ ਅੱਲਾਹ ਦੇ ਰਸੂਲ ਅਲੈਹਿ ਸਲਾਮ ਦੀ ਕਿ ਬੰਦਾ ਜੰਗਲ ਜਾ ਰਿਹਾ ਸੀ, ਉਸ ਵੇਖਿਆ ਕਿ ਇੱਕ ਜਗ੍ਹਾ ਖੋਪੜੀ ਨਜ਼ਰ ਆਈ, ਮਰਿਆ ਕੋਈ ਬੰਦਾ ਤਾਂ ਉਹਦੀ ਖੋਪੜੀ ਪਈ। ਵਕਤ ਹੁੰਦਾ ਹੈ, ਹਾਲਾਂਕਿ ਰੋਜ਼ ਅਸੀਂ ਮਰੇ ਵਿਹਨੇ ਦੇ ਕਬਰਾਂ ਨਹੀਂ ਨਾ ਸੋਚਦੇ, ਜਦੋਂ ਨੂਰ ਚਮਕਣਾਉਂਦਾ ਉਹਦਾ ਦਿਲ 'ਚ ਖਿਆਲ ਆਇਆ ਕਿ ਅਖੀਰ ਆਹ ਹੀ ਹੋ ਜਾਣਾ, ਕਬਰ ਛੱਡੀਆਂ ਹੋ ਜਾਣੀਆਂ ਖੋਪੜੀ ਦੇ। ਉਹਨੇ ਕੀ ਕਿਹਾ ਫਿਰ? ਫੌਰਨ ਸਜਦੇ ਡਿੱਗਾ ਔਰ ਆਖਿਆ ਅੱਲਾ ਮਾਨਤਾ ਅੰਤਾ ਵਾਨਾ,
ਐ ਅੱਲਾ ਤੂੰ ਤੂੰ ਹੀ ਆ ਬਖਸ਼ਣਹਾਰ ਮਿਹਰਬਾਨ, ਅਤੇ ਮੈਂ ਉਹ ਹੀ ਹਾਂ ਜੋ ਮੈਂ, ਮੈਂ ਕਸੂਰਵਾਰ ਹਾਂ ਗੁਨਾਹਗਾਰ ਹਾਂ, ਅੰਤਲਾਬਾਦ ਤੇ ਮਗਫਰਾ ਤੇਰੀ ਯਾਦ ਬਖਸ਼ਣਾ, ਵਾਹ ਅਨਲਾਬਾਦ ਤੇ ਜ਼ੰਬ, ਅਤੇ ਮੈਂ ਇਨਸਾਨ ਹਾਂ, ਮੇਰੀ ਯਾਦ 'ਚ ਬਾਰ ਬਾਰ ਗਲਤੀ, ਮੈਂ ਭੁੱਲਦਾ ਰਹੀ ਨਾ। ਅੱਲਾ ਦੇ ਰਸੂਲ ਨੇ ਫਰਮਾਇਆ ਸਿਰ ਸਜਦਿਆਂ ਨਹੀਂ ਚੁੱਕਿਆ ਜਦੋਂ ਆਰਾਧ ਨਹੀਂ ਗੈਬ 'ਚੋਂ ਆ ਗਈ, ਪਹਿਲਾਂ ਤੈਨੂੰ ਬਖਸ਼ ਇਸ ਤੋਂ ਤੌਬਾ ਕਰੀਏ, ਮਾਫ਼ੀ ਮੰਗ ਲਈਏ, ਸ਼ਾਇਦ ਬੇੜਾ ਪਾਰ ਹੋ ਜਾਏ। ਬਹਾਨੇ ਬਣਾ ਕੀ ਕੰਮ ਵੀ ਗਲਤ ਕਰਨੇ, ਅਤੇ ਬਹਾਨੇ ਬਣਾ ਕੇ ਉਹਨੂੰ ਜਾਇਜ਼ ਕਰਨਾ, ਆਪਣੇ ਆਪ ਨੂੰ ਅੱਗ 'ਚ ਪਾਉਣ। ਵਾਖਿਰ ਦਾਵਾ ਅਲਹਮਦੁਲਿਲਾਹ ਰੱਬਿਲ ਆਲਮੀਨ, ਵਸੱਲ ਅੱਲਾ ਤਾਲਾ ਖੈਰ ਖਲਕੇ ਮੁਹੰਮਦ ਆਲਿਹੀ ਵਸਹਾਬਿਹ।